मैं पहुंच गया हूं जी ऑन लोकेशन शूट पे, और मैं अब आपको दिखाता हूं भी अंदर क्या क्या चल रहा है। कृषिका लुल्ला जो गाना शूट कर रही है वो किस तरह से बैनेट दोसांझ को डायरेक्ट कर रही है, और बैनेट किस तरह से मस्ती कर रहा है और काम कर रहा है। कम कम विद मी, कम विद मी, कम विद मी। के बाहर बाहर देखते हैं। आज मेरे बिल्कुल पीछे आप देख रहे होंगे ये है बैनेट दोसांझ की वैरायटी, तो हम चलते हैं बैनेट के पास और देखते हैं वो क्या करें। कम कम विद मी, कम। 1 2 3 4। हेलो जी, कैसे हैं आप? सत श्री अकाल जी, हेलो जी, वेलकम। ये आ गए जी बैनेट दोसांझ, हम पहुंच गए बैनेट की वैरायटी में, देखते हैं बैनेट क्या कर रहे हैं फटाफट। आज वो यहाँ करने का है। वेलकम टू बुगल बॉलीवुड बैनेट, हाउ आर यू? कैसे हैं आप? बहुत बढ़िया भाई, तू सुनाओ। मैं बढ़िया, आप बताइए। बहुत बहुत बढ़िया, बस तुसी आ गए था, बस और भी बढ़िया होगा सी। मेरे को एक बात बताओ, आज कृषिका लुल्ला एक बहुत बड़ा गाना डायरेक्ट कर रही है और चंडीगढ़ में है, सबसे बड़ी बात, और गाने की रूपरेखा तैयार हुई है बैनेट दोसांझ के लिए, तो एग्जैक्टली सॉन्ग है क्या? पाजी एक दिलों तमन्ना होंगी हर एक बंदे की, वो वाहेगुरु ना किवें अटैच है, मतलब अपनी दिली सांझ किदा हो सकती है, आप ना किवें मानते हैं, किवें विश्वास होंगे साडा। ये गाना एक विश्वास में लैके है कि किवें यकीन बंदे का रहा है, तो किवें सबर रखता हर चीज़ के उत्ते। शायद मैं लगता कि मेरे मेरे लिए मेरे किस्म चाहगा कि मेरे जर्नी ना सारा जुड़िया हुआ गाना। तो दूजी गल, एक मैडम का विजन से, ये सारा मैडम का विजन से लिखा हुआ गाना, उन्होंने कॉन्सैप्ट सारा, तो इसलिए वो आप मतलब इन्नी शिद्दत दे नाल काम भी कर रहे नाल जुड़ के ना कृषिका में। तो मैं बहुत मतलब अपने आप नूं कहिंदे भागाना समझदा कि मेरे हिस्से आया गाना, तो मैं मैनूं मेरी वोकल वधिया लगी, तो उन्होंने ये गाना मैनूं दस्सिया, मतलब यानी कि सारा कॉन्सैप्ट उन्होंने। नहीं कहते ना, वैसे भी तो कहते हैं ना कि दोसांझ वाले जो है ना, वो उनका एक फेवरेट वो है, अभी पीछे दिलजीत पाजी का भी बड़ा मतलब गाना आया रिलेटेड दिस, नाउ अगेन अगेन दोसांझ वाले गांव से एक और गाना आ रहा है, वो भी वो मतलब वो बंदा गा रहा है जो मतलब आप आइडल भी मानते हो दिलजीत भाई को। भाई बिल्कुल, पाजी की तो बहुत दिलों रिस्पैक्ट है, तो शायद मैं लगता है कि जो शुरू हुई है मेरी जर्नी, तो जो मैं भाजी को देखा ही है, तो मेरा तो मतलब दिल पहले ही बग वा, क्योंकि पंजाबियों तो पंजाबियों का माण जहा होता है ना कि बंदा जो कोई मिलता है तो होर भी प्यार ते, मतलब होर भी कॉन्फिडेंस बढ़ जाता थोड़ा, तो खास करके तुसी अपने एरिए ना हो तो बॉम्बे में जो असं मिले हाँ, तो भाजी जज से, तो मैं कंटेस्टेंट, तो एक होर भी एक रूही सांझ पै जाती है कि हाँ भाजी मैं देखना या मिलना उन्होंने तो कुछ सीखना। एक साढ़े पिंड का नाम उन्होंने बहुत बहुत मतलब मैं सोच भी नहीं सकता जिथे तक पहुँचाया उन्होंने, तो मेरे हिस्से भी आया कि मैं अपने नाम थोड़ा जहा नाम कर सकता, तो मैं बहुत रिस्पैक्ट करता भाई उन्होंने, तो उन्होंने कदमों से चलने की कोशिश करता कि हो सका कि मतलब कितने ना कि सानू भी राह मतलब उदा दे मिले है ना। मैंने कभी कहीं कहीं कभी कभी ये नहीं लगता कि मतलब एक गांव का छोरा मतलब पंजाबी में मतलब जो पंजाबी जब गल गई भी गाँव का मुंडा पंजाबी की गल है भी पिंड का मुंडा जिन्हें जाके बहुत एडा वड्डा नाम बनाया, अज कृषिका लुल्ला आई हैं मतलब स्पेशली शूट करने के लिए वो गाना मतलब चंडीगढ़ में आए हैं, तो कृषिका के साथ काम करके कैसा एक्सपीरियंस है, क्योंकि शी इज़ अ वेरी रनाउंड पर्सनैलिटी, इरोज की ऑनर है, वन ऑफ द ऑनर, और जब एक इतनी बड़ी कंपनी का जो ऑनर है वो खुद एज अ डायरेक्टर एज अ राइटर या एज अ मतलब चीज़ों में इन्वॉल्व होता है, तो कैसा मतलब कितना को टफ रहा? भाजी जिदा मैं रियलिटी शो किया तो मैनू 1.5 साल लग गया उस तो बाद कम बैक करने लिए, कि मतलब बहुत सारिया थानू पता सिचुएशन होंगे ज कुछ भी एग्रीमेंट्स होंगे ने जो सारा कुछ क्लीयर करने लिए, कहते सबर का फल मिठा होंगे, मेरे लिए तो यह बहुत मतलब इदा कि वाहेगुरु ने इन्नी मेहर की है कि खुद कंपनी ने मैं फोन किया जो मैं कहा कि बई बच्चे तू सू अपना तेरे अच्छा लगी वोकल लगी, तो मेरे लिए तो इन्ना ही बहुत सगा कि जो उन्होंने आप की, तो फिर मैं बाकी देखिया कि सारी टीम बहुत कोऑपरेटिव है जी, इन्ना मिल के काम करते हैं, इन्ना मतलब सारा डायरेक्शन जो भी मतलब म्यूजिक तो लैके सारा ए टू जेड लिरिक्स भी फाइंड करने वो कल्ले कल्ले मैडम ने मतलब नहीं बेटा इदा करना इदा, तो मतलब बड़ा प्यारा बच्चा वगू है ना, तो हजे भी मतलब हर गाने नू लेके साड़ी डिस्कशन होंदी है कि मैम इदा कर सकते हैं आप इदा कर सकते हैं, नहीं वो फिर अपना व्यू देंदे ने ना, तो फिर चंगा लगता क्योंकि एक ऑनर या वो वाली गल नहीं है,
ਇੱਥੇ ਸਿਰਫ ਮਿਹਨਤ ਔਰ ਉਹਨਾਂ ਦਾ ਮਤਲਬ ਡੈਡੀਕੇਸ਼ਨ ਜਿਹੜੀ ਆਪਣੇ ਵਰਕ ਪ੍ਰਤੀ ਹੈ ਨਾ ਉਹ ਬਹੁਤ ਮੈਟਰ ਕਰਦੀ ਭਾਅ ਜੀ। ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਆ ਦਿਲੋਂ ਕਰਦੇ ਆ ਜਾਂ ਬੜੀ ਸ਼ਿੱਦਤ ਨਾਲ ਕਰਦੇ ਆ ਤਾਂ ਕਿਤੇ ਨਾ ਕਿਤੇ ਤੁਹਾਡੀ ਮਿਹਨਤ ਸਫਲ ਹੁੰਦੀ ਹੈ। ਅਤੇ ਮੈਨੂੰ ਲੱਗਦਾ ਕਿ ਮੈਡਮ ਦਾ ਜਿਹੜਾ ਵੀ ਵਿਜ਼ਨ ਹੈ ਅਤੇ ਮੈਂ ਉਹਨਾਂ 'ਤੇ ਖਰਾ ਉਤਰਾਂ, ਜਿਹੜੇ ਵੀ ਉਨੇ ਐਫਰਟਸ ਕਰ ਰਹੇ ਨੇ ਅਤੇ ਮੈਂ ਡਬਲ ਐਫਰਟ ਕਰਾਂ ਉਹਦੇ ਲਈ। ਵੈਸੇ ਹਮ ਇੱਕ ਚੀਜ਼ ਰਿਵੀਲ ਕਰਨਾ ਚਾਹੇਂਗੇ ਵਿੱਚ ਗਾਣੇ ਕਾ ਨਾਮ ਔਰ ਗਾਣੇ ਕੇ ਦੋ ਲਾਈਨੇ। ਵਾਹੇ ਗੁਰੂ ਤਨ ਧਨ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ। ਬਸ ਮੈਂ ਹੁਣ ਜ਼ਿਆਦਾ ਰਿਵੀਲ ਨਹੀਂ ਕਰਾਂਗਾ ਕਿਉਂਕਿ ਮੈਨੂੰ ਮੈਡਮ ਨੇ ਕਿਹਾ ਕਿ ਸਟ੍ਰਿਕਟ ਕਿ ਹਾਲੇ ਕੁਛ ਨਹੀਂ ਰਿਵੀਲ ਕਰਨਾ ਅਤੇ ਮੈਂ ਉਹ ਹਾਲੇ ਉਹੀ ਸੋਚੀ ਜਾ ਰਿਹਾ ਕਿ ਮੈਂ ਗਾ ਦੇਵਾਂ ਜਾਂ ਨਾ ਗਾਵਾਂ। ਅਤੇ ਮੈਂ ਪਹਿਲਾ ਗਾਣਾ ਜ਼ਰੂਰ ਗਾ ਦਿੰਦਾ ਦਬਾ ਕੇ ਨਾ। ਦੱਸੋ ਜੀ ਤੁਸੀਂ ਕੀ ਇਹ ਸੁੱਖ ਰੱਖਿਆ ਜਿਹੜਾ ਕਹਿੰਦੇ ਕਿਸੇ ਨਾਲ ਨਹੀਂ ਉਹ ਕਰਨੀ, ਮੇਰਾ ਕੀ ਕਸੂਰ ਬੇਬੀ ਮੈਨੂੰ ਕੀ ਪਤਾ, ਮੇਰੀ ਅੱਖ ਬਸ ਤੁਹਾਡੇ ਨਾਲ ਹੀ ਸੀ ਲੜਨੀ। ਥੋੜਾ ਹੀ ਸਹੀ ਪਰ ਪਿਆਰ ਦਾ ਕਰੋ, ਆਈਸ ਨੇ ਦੋ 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 ਚਾਰ ਦਾ ਕਰੋ, ਹਰ ਸ਼ੌਂਕ ਤੁਹਾਡਾ ਪੂਰਾ ਕਰਿਆ ਕਰੂੰ, ਜੋ ਮਰਜ਼ੀ ਕਰਾ ਲਓ ਬੇਬੀ, ਮੈਂ ਤੁਹਾਨੂੰ ਸੀਰੀਅਸ ਸੂਰੀਅਸ ਸੀ ਆਪੇ ਕਰ ਲਉ, ਤੁਸੀਂ ਯਾਰੀ ਕਿਹੜਾ ਲਾ ਲਓ ਬੇਬੀ। ਬਿਨਾਂ ਜਾਣੇ ਕਿਸੇ ਨੂੰ ਅੱਗੇ ਜਾ ਲਾਈਫ ਪਾਰਟਨਰ ਬਣਾਉਣਾ ਬਹੁਤ ਔਖਾ, ਤੇ ਸੋਚ ਵੀ ਮਿਲਣੀ ਚਾਹੀਦੀ ਤੁਹਾਡੀ ਹੈ ਨਾ, ਬਹੁਤ ਜ਼ਰੂਰੀ ਹੈ ਇੱਕ ਦੂਜੇ ਨਾਲ ਗੱਲ ਕਰਨਾ। ਔਰ ਮੇਰੇ ਗਾਣੇ ਦਾ ਸਿਰ ਮੋਟਿਵ ਇਹ ਹੈ ਕਿ ਗਰਲਫ੍ਰੈਂਡ ਬੋਏਫ੍ਰੈਂਡ ਤੱਕ ਸੀਮਤ ਨਾ ਰਹੋ, ਉਹਨੂੰ ਹਸਬੈਂਡ ਵਾਈਫ ਤੱਕ ਲੈ ਕੇ ਜਾਓ, ਵਧੀਆ ਰਿਸ਼ਤਾ ਨਿਭਾਓ, ਹੈ ਨਾ। ਮਤਲਬ ਇੱਦਾਂ ਨਹੀਂ ਕਿ ਮਤਲਬ ਇਹਦਾ ਚਾਂਸ ਹੈਗਾ ਵੀ ਬੈਂਡ ਦਾ ਚਾਂਸ ਹੈਗਾ ਵੀ ਹਾਵੇ ਗਰਲਫ੍ਰੈਂਡ, ਪਰ ਵਿਆਹ ਕਰਾਉਣ ਦਾ ਹਾਲੇ ਕੋਈ ਚਾਂਸ ਨਹੀਂ। ਹਾਲੇ ਤਾਂ ਦੇਖਦੇ ਹਾਂ ਬਾਕੀ ਸੌਖ ਕਰਕੇ ਮਾਲਕ, ਜੇ ਕੋਈ ਮਿਲ ਗਈ ਦਿਲ 'ਤੇ ਲੱਗਣ ਵਾਲੀ। ਬਾਕੀ ਸਾਰੀਆਂ ਕੁੜੀਆਂ ਜਿਹੜੀਆਂ ਵੀ ਮਤਲਬ ਦੇਖ ਰਹੀਆਂ ਨੇ, ਇੰਟਰਵਿਊਜ਼ ਦੇਖਣਗੀਆਂ ਆਉਣ ਵਾਲੇ ਟਾਈਮ 'ਚ, ਸਭ ਕੋ ਇੱਕ ਰਿਕੁਐਸਟ ਕਰ ਰਹਾ ਹਾਂ ਬਈ, ਬੰਦੇ ਕਾ ਦਿਲ ਓਪਨ ਹੈ, ਮੁੰਡਾ ਤਿਆਰ ਹੈ, ਦੇਖ ਲਓ ਕੀ ਕਰਨਾ ਹੈਗਾ। ਮਤਲਬ ਇਹ ਨਾ ਹੋਏ ਤਾਂ ਹੱਥੋਂ ਨਿਕਲ ਜਾਏ, ਕਿਤੇ ਕੋਈ ਸੋਹਣਾ ਸੁਨੱਖਾ ਮੁੰਡਾ ਦੁਸਾਂਝ ਆਉਣਾ, ਮਤਲਬ ਇੱਕ ਦੁਸਾਂਝ ਨਹੀਂ ਆਤਾ ਹੈ, ਦੂਜਾ ਵੀ ਨਹੀਂ ਆਉਣਾ। ਨਹੀਂ ਬਿਲਕੁਲ ਤੁਸੀਂ ਬਸ ਆਪਣਾ ਜਿਹੜਾ ਗਾਣਿਆਂ ਨੂੰ ਪਿਆਰ ਦਿਓ, ਸਭ ਮੇਰੇ ਲਈ ਬਹੁਤ ਹੈ, ਇਹੀ ਬਹੁਤ ਹੈ, ਕਰਕੇ ਤੁਹਾਡਾ ਪਿਆਰ, ਤੁਹਾਡੀ ਸਪੋਰਟ ਹੀ ਸਾਰਾ ਕੁਝ ਆ, ਰਾਈਜ਼ਿੰਗ ਸਟਾਰ ਬਣਾਇਆ। ਉਸ ਤੋਂ ਵੱਧ ਮੈਂ ਤਾਂ ਮਤਲਬ ਕਹਿੰਦੇ ਕਰਜ਼ਦਾਰ ਹਾਂ ਸਾਰੇ ਦਰਸ਼ਕਾਂ ਦਾ, ਸਾਰੀ ਆਡੀਅੰਸ ਦਾ। ਅਤੇ ਹੁਣ ਇਹ ਵਾਹਿਗੁਰੂ ਗਾਣਾ ਆ ਰਿਹਾ, ਅਤੇ ਮੈਨੂੰ ਜ਼ਰੂਰ ਇੰਨਾ ਪਤਾ ਕਿ ਬੜਾ ਮੈਨੂੰ 3-4 ਨਹੀਂ, ਮੈਂ 5-6 ਵਾਰ ਡੱਬ ਕੀਤਾ ਇਹਨੂੰ ਗਾਣੇ ਨੂੰ, ਮਤਲਬ ਫੀਲ ਬਹੁਤ ਜ਼ਰੂਰੀ ਸੀ ਭਾਜੀ ਗਾਣੇ 'ਚ। ਐਗਜੈਕਟਲੀ ਇਸ ਗਾਣੇ ਦਾ ਮਿਊਜ਼ਿਕ ਕਿਸਨੇ ਕਿਹਾ? ਮਿਊਜ਼ਿਕ ਕੀਤਾ ਜੀ ਸੰਜੀਵ ਅਜੇ, ਅਤੇ ਆਪਣੇ ਬੋਂਬੇ ਤੋਂ ਨੇ, ਕਾਸ਼ੀ ਜੀ ਇਹਨਾਂ ਨੇ ਅਰੇਂਜ ਕੀਤਾ ਸਾਰਾ। ਅਤੇ ਬਹੁਤ ਸੰਜੀਵ ਜੀ ਦੇ ਲਿਰਿਕਸ ਨੇ, ਜਿਹੜੇ ਸੰਜੀਵ ਚਤੁਰਵੇਦੀ ਜੀ, ਔਰ ਮੈਮ ਦਾ ਸਾਰਾ ਡਾਇਰੈਕਸ਼ਨ ਹੈ, ਅਤੇ ਸਾਰਾ ਵਿਜ਼ਨ ਮੈਮ ਨੇ ਮਤਲਬ ਕਿਹਾ ਕਿ ਮੇਰਾ ਦਿਲ, ਮਤਲਬ ਜਾਣੀ ਕਿ ਕਹਿੰਦਾ ਹਰ ਬੰਦੇ ਦੀ ਇੱਛਾ ਹੁੰਦੀ ਜਾਂ ਹਰ ਮਨ ਵਿੱਚ ਹੁੰਦਾ ਕਿ ਪਰਮਾਤਮਾ ਨੂੰ ਤੁਸੀਂ ਕਿੱਦਾਂ ਮਤਲਬ ਫੀਲ ਕਰਦੇ ਹੋ, ਉਹੀ ਚੀਜ਼ ਹੈ ਕਿ ਮਤਲਬ ਦਿਨ ਤੋਂ ਸ਼ੁਰੂਆਤ ਲੈ ਕੇ ਰਾਤ ਤੱਕ ਸਾਰਾ ਕੁਝ, ਮਤਲਬ ਆਪਾਂ ਕਹਿ ਸਕਦੇ ਹਾਂ ਜਦੋਂ ਖੁੰਦਾ ਨਹੀਂ ਬੰਦੇ ਕੋਲ ਉਦੋਂ ਸਬਰ, ਉਦੋਂ ਮਾਲਕ ਨੂੰ ਯਾਦ ਕਰਦਾ, ਜਾਂ ਖੁਸ਼ੀਆਂ ਦੇ ਵਿੱਚ ਉਦੋਂ ਯਾਦ ਕਰਦਾ, ਦੁੱਖਾਂ ਵਿੱਚ ਯਾਦ ਕਰਦਾ, ਉਹ ਕਿਵੇਂ ਕਿਵੇਂ ਮਤਲਬ ਫੀਲ, ਹਰ ਬੰਦੇ ਦਾ ਫੀਲ ਹੋਊਗਾ। ਮੈਨੂੰ ਲੱਗਦਾ ਕਿ ਹਰ ਬੰਦੇ ਨਾਲ ਕਨੈਕਟ ਹੁੰਦਾ, ਕਿਉਂਕਿ ਹਰ ਇੱਕ ਦੀ ਭਾਵਨਾ ਮਾਲਕ ਦੇ ਨਾਲ ਉਹੀ ਹੁੰਦੀ, ਉੱਪਰ ਵਾਲੇ ਕੇ ਸਾਥ ਤੋਂ ਸਭ ਕੀ ਭਾਵਨਾਵਾਂ ਜੁੜੀਆਂ ਹਨ ਹਮਾਰੇ ਤੋਂ ਭਾਈ ਕੀ ਜ਼ਿਆਦਾ। ਔਰ ਇਸਕੇ ਬਾਅਦ ਨੈਕਸਟ ਪ੍ਰੋਜੈਕਟ ਕੌਣ ਸਾ ਆ ਰਿਹਾ? ਮੈਨੂੰ ਭਾਈ ਨੈਕਸਟ ਬਹੁਤ ਰੈਡੀ ਨੇ, ਮਤਲਬ ਰੋਜ਼ ਦੀਆਂ ਵੈਬ ਸੀਰੀਜ਼ ਆ ਰਹੀਆਂ ਨੇ ਉਹਨਾਂ ਵਿੱਚ ਵੀ, ਅਤੇ ਬਹੁਤ ਸਾਰੇ ਮਤਲਬ ਆਲਰੇਡੀ ਮੈਂ ਡੱਬ ਕਰ ਚੁੱਕਾ, ਅਤੇ ਹੋਰ ਵੀ ਸਿੰਗਲ ਜਿਹੜੇ ਹੈਗੇ ਨੇ, ਸੈਡ ਹੈ, ਰੋਮੈਂਟਿਕ ਹੈ, ਇੱਕ ਭੰਗੜਾ ਬੀਟ ਹੈ, ਅਤੇ ਹੋਰ ਵੀ ਬਹੁਤ ਵੱਡੇ ਵੱਡੇ ਸਰਪ੍ਰਾਈਜ਼ ਨੇ, ਹਾਲੇ ਆਪਾਂ ਰਿਵੀਲ ਨਹੀਂ ਕਰਾਂਗੇ ਕਿਉਂਕਿ ਮੈਂ ਚਾਹੁੰਦਾ ਕਿ ਮਤਲਬ ਜਦੋਂ ਇੱਕ ਵਾਰੀ ਪੱਕੀ ਹੋ ਜਾਏ ਇਨਫੋਰਮੇਸ਼ਨ, ਕਹਿੰਦੇ ਨਾ ਪੱਕ ਠੱਕ ਹੋ ਜਾਵੇ, ਫਿਰ ਗੱਲ ਅੱਗੇ ਵਧੀਆ ਹੁੰਦੀ ਹੈ ਨਾ। ਅਤੇ ਬਸ ਤੁਸੀਂ ਪਿਆਰ ਦਿਓ ਗਾਣਿਆਂ ਨੂੰ, ਅਤੇ ਬਸ ਅਸੀਂ ਸਾਡਾ ਕੰਮ ਆ ਮਿਹਨਤ ਕਰਨਾ ਤੁਹਾਡੇ ਲਈ, ਮਤਲਬ ਨਵੇਂ ਤੋਂ ਨਵੇਂ ਪ੍ਰੋਜੈਕਟ ਲੈ ਕੇ ਆਉਣਾ, ਅਤੇ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਜਿੱਦਾਂ ਤੁਸੀਂ ਰਾਈਜ਼ਿੰਗ ਸਟਾਰ ਬਣਾਇਆ ਉੱਦਾਂ ਤੁਸੀਂ ਆਪਣੇ, ਅਸਲ ਵਿੱਚ ਰਾਈਜ਼ਿੰਗ ਸਟਾਰ ਤੋਂ ਬਾਅਦ ਮੈਨੂੰ ਹੁਣ ਲੱਗਦਾ ਕਿ ਅੱਜ ਜ਼ਿਆਦਾ ਸਟਰਗਲ ਕਰਨੀ ਪੈ ਰਹੀ ਹੈ। ਰਾਈਜ਼ਿੰਗ ਸਟਾਰ ਜਿੰਨਾ ਈਜ਼ੀ ਥਾ, ਰਾਈਜ਼ਿੰਗ ਸਟਾਰ ਜਿੰਨਾ ਈਜ਼ੀ ਥਾ, ਲੇਕਿਨ ਅਬ ਜੋ ਕੰਪੀਟੀਸ਼ਨ ਉਹ ਟਫ ਹੋ ਗਿਆ। ਉਹਦੇ ਵਿੱਚ ਭਾਅ ਜੀ ਇੱਦਾਂ ਸੀ ਕਿ ਮਤਲਬ ਆਪਾਂ ਹਰ ਚੀਜ਼ ਨੂੰ ਲੈ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਹ ਗਾਣਾ ਗਾਉਣਾ ਪਹਿਲੇ ਸੁਣਿਆ, ਹੁਣ ਤੁਸੀਂ ਆਪਣਾ ਕੰਟੈਂਟ ਬਣਾਉਣਾ ਅਤੇ ਲੋਕਾਂ 'ਤੇ ਦਿਲਾਂ 'ਤੇ ਰਾਜ ਕਰਨਾ, ਉਹ ਬਹੁਤ ਔਖਾ ਭਾਅ ਜੀ। ਜਦ ਤੱਕ ਤੁਹਾਡਾ ਕਨੈਕਟ ਨਹੀਂ ਹੁੰਦਾ ਹਰ ਚੀਜ਼, ਵਾਈਬ ਨਹੀਂ ਕਨੈਕਟ ਹੁੰਦੀ, ਮਿਊਜ਼ਿਕ, ਲਿਰਿਕਸ, ਵੀਡੀਓ, ਉਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਪਹਿਲਾ ਵੀਡੀਓ ਵੀ ਬਹੁਤ ਵਧੀਆ ਸੀ, ਪ੍ਰਮੋਦ ਸ਼ਰਮਾ ਭਾਅ ਜੀ ਸਾਡਾ ਕੀਤਾ, ਅਤੇ ਕਿਆ ਰੌਕਸ ਨੇ ਵੀਰੇ ਨੇ ਬਹੁਤ ਮਿਊਜ਼ਿਕ ਕੀਤਾ, ਅਤੇ ਬਹੁਤ ਅੱਛੇ ਅੱਛੇ ਕਮੈਂਟ ਵੀ ਆਏ ਸਾਨੂੰ, ਅਤੇ ਬੇਸਿਕਲੀ ਉਹ ਅਰਬਨ ਸੀ, ਅਤੇ ਅੱਜ ਮੈਨੂੰ ਲੱਗਦਾ ਕਿ ਤੁਸੀਂ ਇੱਕ ਹੋਰ ਚੀਜ਼ ਨਹੀਂ ਦੇਖੀ ਅੱਜ। ਹਾਂ ਸੀਰੀਅਸ, ਅੱਜ ਪੱਗ ਮਤਲਬ ਨਾ ਮੈਂ ਪਗੜੀ ਬਾਂਧ ਕੇ ਬਹੁਤ ਕਲਾਸੀ ਲੁੱਕ ਲੱਗ ਰਿਹਾ, ਮਤਲਬ ਔਸਮ। ਮਤਲਬ ਐਕਚੁਅਲੀ ਮੈਂ ਬਹੁਤ ਡਰ ਰਿਹਾ ਸੀ ਕਿਉਂਕਿ ਮੈਂ ਐਕਸਪੈਰੀਮੈਂਟ ਜਾਂ ਕਰ ਸਕਦੇ, ਕਿਉਂਕਿ ਇਹ ਬਹੁਤ ਭਾਅ ਜੀ ਰਿਸਪੈਕਟਫੁਲੀ ਜਾਂ ਕਹਿ ਸਕਦੇ ਆਪਾਂ ਨਾ, ਅਤੇ
ਉਹ ਚੀਜ਼ ਨੂੰ ਲੈ ਕੇ ਆਉਣਾ ਤੁਹਾਡੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਤੁਹਾਡੇ ਅੰਦਰ ਉਹਦੀ ਸ਼ਾਨ ਲਈ, ਉਹਦੀ ਇੱਜ਼ਤ ਲਈ ਹਰ ਕੰਮ ਕਰਨਾ ਬਹੁਤ ਬਹੁਤ ਮੈਟਰ ਕਰਦਾ। ਅਤੇ ਮੈਨੂੰ ਲੱਗਦਾ ਕਿ ਮੈਂ ਇਹ ਮੈਮ ਦਾ ਵਿਜ਼ਨ ਸੀ ਕਿ ਮੈਮ ਕਹਿੰਦੇ ਕਿ ਤੁਸੀਂ ਇਹ ਵੀ ਟਰਾਈ ਕਰਨਾ ਚਾਹੀਦਾ ਨਾ, ਅਤੇ ਜ਼ਰੂਰ ਸਰਦਾਰੀ ਕਾਇਮ ਰੱਖਣੀ ਚਾਹੀਦੀ ਹੈ ਨਾ। ਅਤੇ ਅਸੀਂ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਮੈਂ ਜੇ ਹੁਣ ਪੱਗ ਬੰਨੀ ਆ ਤਾਂ ਇਹਦੀ ਜੇ ਜੋ ਵੀ ਮੈਂ ਮਤਲਬ ਮੇਰੀ ਮਾਨ ਮਰਿਆਦਾ ਇਹਦੇ ਨੂੰ ਲੈ ਕੇ ਅਤੇ ਮੈਂ ਉਹ ਤੁਹਾਡੇ ਸਾਹਮਣੇ ਪੇਸ਼ ਕਰ ਸਕਾਂ ਵੀਡੀਓ ਦੇ ਵਿੱਚ। ਅਤੇ ਮੈਨੂੰ ਲੱਗਦਾ ਕਿ ਬਹੁਤ ਬਹੁਤ ਤੁਹਾਨੂੰ ਪਸੰਦ ਆਊਗੀ ਕਿਉਂਕਿ ਸਾਡਾ ਐਨ ਪੂਰਾ ਦੁਪਹਿਰਾ ਖੇਤਾਂ ਵਿੱਚ ਉੱਧਰ ਉੱਧਰ ਹੁਣ ਬਹੁਤ ਤਕਰੀਬਨ ਮੈਂ ਵੈਸੇ ਸਭ ਕੋ ਬਤਾ ਦੂੰ ਅੱਜ ਤਕਰੀਬਨ 2:30 ਵੱਜ ਚੁੱਕੇ ਹੈ ਅਭੀ ਔਰ 40-45 ਡਿਗਰੀ ਸੇ ਟੈਂਪਰੇਚਰ ਅਪ ਹੈ ਔਰ ਪੂਰੀ ਟੀਮ ਬੜੀ ਸ਼ਿੱਦਤ ਸੇ ਲਗੀ ਹੋਈ ਹੈ ਇਸ ਗਾਣੇ ਕੋ ਸ਼ੂਟ ਕਰਨੇ। ਹਮਨੇ ਬੈਲਟ ਕੋ ਅੰਦਰ ਪਕੜ ਲਿਆ ਭਾਈ, ਤਿਆਰ ਹੋਤਾ ਮੈਂ ਕਹਾਂ ਲੱਗ ਬਾਹਰ ਤੋਂ ਕਹੀਂ ਮਿਲੇਗਾ ਨਹੀਂ, ਦੇਖਤੇ ਹਾਂ ਹਮ ਢੂੰਡਤੇ ਢੂੰਡਤੇ ਬਾਹਰੋਂ ਆਏ ਭਾਜੀ। ਮੈਂ ਤੁਹਾਨੂੰ ਦੱਸਿਆ ਖੇਤਾਂ ਦੇ ਵਿੱਚ ਐਨ ਟੱਪ ਕੇ ਆਏ, ਮੈਂ ਕਹਿੰਦੇ ਦੂਸਰੀ ਡਰੈਸ ਚੇਂਜ ਕਰਨੀ ਹੈ ਅਤੇ ਫਿਰ ਮੈਂ ਕਿਹਾ ਚਲੋ ਥੋੜ੍ਹਾ ਲੈ ਲਈਏ ਮਾੜਾ ਪਾਣੀ ਪੂਣੀ ਮਾਰ ਲਈਏ ਨਾ, ਕਹਿੰਦੇ ਹੁੰਦੇ ਸ਼ੂਟ 'ਤੇ ਹੁਣ ਮੇਕਅਪ ਮੂਕਅਪ ਵੀ ਜ਼ਿਆਦਾ ਕਰਨਾ ਪੈਂਦਾ ਅੱਜ ਕੱਲ੍ਹ, ਚੱਲਦਾ ਭਾਜੀ ਹੁਣ ਕੀ ਕਰੀਏ। ਵਾਹੇ ਗੁਰੂ ਧੰਨ ਧੰਨ ਵਾਹੇ ਗੁਰੂ, ਵਾਹੇ ਗੁਰੂ ਵਾਹੇ ਗੁਰੂ। ਮੈਂ ਆ ਗਿਆ ਹੂੰ ਗੁਰਦੁਆਰੇ ਮੈਂ ਜਹਾਂ ਔਨ ਲੋਕੇਸ਼ਨ ਸ਼ੂਟ ਚੱਲ ਰਿਹਾ ਔਰ ਜਿਸ ਕੋ ਡਾਇਰੈਕਟ ਕਰ ਰਹੀ ਹੈ ਇਰੋਜ਼ ਕੀ ਔਨਰ ਕ੍ਰਿਸ਼ਿਕਾ ਲੁਲਾ, ਮੇਰੇ ਸਾਥ ਜੁੜ ਚੁੱਕੇ ਹੈ ਕ੍ਰਿਸ਼ਿਕਾ ਮੈਮ, ਵੈਲਕਮ ਟੂ ਗੂਗਲ ਵਾਲੇ। ਥੈਂਕ ਯੂ ਸੋ ਮਚ ਮੈਮ। ਪਹਿਲੀ ਵਾਰ ਮਤਲਬ ਇਹ ਡਿਵੋਸ਼ਨਲ ਟਰੈਕ ਹੈ ਜੋ ਉਹ ਸ਼ੂਟ ਕਰੇ ਉਹ ਵੀ ਬੈਨਟ ਕੇ ਸਾਥ, ਕੈਸਾ ਫੀਲ ਹੋ ਰਿਹਾ ਮਤਲਬ ਇਹ ਆਈਡੀਆ ਆਇਆ ਕੈਸੇ ਦਿਮਾਗ ਮੈਂ? ਹਮ ਗਾਣਾ ਤਾਂ ਬਣਾਤੇ ਰਹਿਤੇ ਹੈ ਲੇਕਿਨ ਇਹ ਸਭਸੇ ਮੇਰੇ ਲਈ ਬੜਾ ਗਾਣਾ ਹੈ ਕਿਉਂਕਿ ਇਹ ਵਾਹਿਗੁਰੂ ਕਾ ਗਾਣਾ ਹੈ। ਮੈਂ ਸੋਚਦੀ ਹੂੰ ਮੈਂ ਕੁਛ ਵੀ ਨਹੀਂ ਹੂੰ ਵਾਹਿਗੁਰੂ ਕੇ ਸਾਹਮਣੇ ਔਰ ਮੁਝੇ ਇਹ ਚਾਂਸ ਮਿਲਾ ਇਹ ਬਹੁਤ ਬੜੀ ਬਾਤ ਹੈ ਮੇਰੇ ਲਈ ਕਿਉਂਕਿ ਉਸਕੋ ਹਮ ਦਿਖਾ ਵੀ ਨਹੀਂ ਸਕਤੇ ਕਿ ਉਹ ਕਿਤਨੇ ਬੜੇ ਹੈ ਔਰ ਮੈਂ ਲਾਈਕ ਅ ਸਮਾਲ ਪਰਸਨ ਮੈਂ ਦਿਖਾ ਰਹੀ ਹੂੰ ਕਿ ਮੈਂ ਕੁਛ ਤੋਂ ਚਾਹਤੀ ਹੂੰ ਕਰਨੇ ਕੇ ਲੀਏ ਵਾਹਿਗੁਰੂ ਕੇ ਲੀਏ ਕਿ ਇੱਕ ਗਾਣਾ ਬਹੁਤ ਦਿਲ ਥਾ ਬਹੁਤ ਟਾਈਮ ਸੇ ਔਰ ਕ੍ਰੈਕ ਕਰਨਾ ਬਹੁਤ ਟਾਈਮ ਲਗਾ ਕਿਉਂਕਿ ਬਿਊਟੀਫੁਲ ਵਾਹਿਗੁਰੂ ਜੈਸੇ ਬਿਊਟੀਫੁਲ ਗਾਣਾ ਬਣਾਉਣਾ ਥਾ ਔਰ ਬਣ ਗਿਆ ਔਰ ਫਿਰ ਬੈਨਟ ਮੈਨੇ ਬੈਨਟ ਕੋ ਬੋਲਾ ਕਿ ਗਾਣੇ ਕੇ ਲੀ ਔਰ ਬਹੁਤ ਅੱਛੀ ਅੱਛੀ ਆਵਾਜ਼ ਹੈ ਉਨਕੀ ਤੋ ਹਮ ਚੰਡੀਗੜ੍ਹ ਆਇਆ ਸ਼ੂਟ ਕਰਨੇ ਕੇ ਲੀ ਸਪੈਸ਼ਲੀ। ਮੈਮ ਵੈਸੇ ਪੰਜਾਬੀ ਫੈਮਿਲੀ ਸੇ ਹੈ ਮਤਲਬ ਲੁੱਲਾ ਜਿਹੜੀ ਹੈ ਪੰਜਾਬੀਆਂ ਦੀ ਕਾਸਟ ਹੁੰਦੀ ਹੈ ਤੋ ਮਤਲਬ ਕੈਸਾ ਲੱਗਤਾ ਹੈ ਆਪਣੇ ਜੋ ਰਿਲੀਜਨ ਮੈਂ ਆ ਕੇ? ਮੈਂ ਸਿੰਧੀ ਹੂੰ ਔਰ ਮੈਂ ਵਾਹਿਗੁਰੂ ਕੀ ਬਹੁਤ ਮਾਨਤਾ ਰੱਖਤੀ ਹੂੰ ਔਰ ਮੇਰੇ ਲਈ ਬਹੁਤ ਬੜੀ ਬਾਤ ਹੈ ਕਿ ਮੈਂ ਇਹ ਕਰ ਰਹੀ ਹੂੰ ਕਿਉਂਕਿ ਇਹ ਇੱਕ ਛੋਟਾ ਸਾ ਡ੍ਰੀਮ ਥਾ ਕਿ ਮੈਂ ਇੱਕ ਛੋਟਾ ਸਾ ਕੁਛ ਵਾਹਿਗੁਰੂ ਕਾ ਗਾਣਾ ਮੈਂ ਸ਼ੂਟ ਕਰਨਾ ਹੀ ਚਾਹਤੀ ਥੀ ਔਰ ਆਜ ਮੈਂ ਕਰ ਰਹੀ ਹੂੰ ਸੋ ਆਮ ਫੀਲਿੰਗ ਵੈਰੀ ਵੈਰੀ ਐਜ਼ ਅ ਐਂਟਰਪ੍ਰੀਨਿਓਰ ਇਰੋਜ਼ ਇਜ਼ ਅ ਲਾਰਜੈਸਟ ਬ੍ਰਾਂਡ ਇਨ ਇੰਡੀਆ ਐਂਡ ਓਵਰਸੀਜ਼ ਬੋਥ ਔਰ ਐਜ਼ ਅ ਸੀਈਓ ਆਫ ਦ ਕੰਪਨੀ ਐਜ਼ ਅ ਡਾਇਰੈਕਟਰ ਵਰਕਿੰਗ ਹੇਅਰ ਮਤਲਬ ਕੈਸਾ ਐਕਸਪੀਰੀਅੰਸ ਰਹਾ ਆਪਕਾ? ਇਹ ਆਰਟ ਹੈ, ਡਾਇਰੈਕਸ਼ਨ ਵੀ ਇੱਕ ਆਰਟ ਹੈ ਔਰ ਪ੍ਰੋਡਕਸ਼ਨ ਵੀ ਇੱਕ ਆਰਟ ਹੈ, ਪ੍ਰੋਡਿਊਸ ਕਰਨਾ ਔਰ ਸਬਜੈਕਟ ਚੁਣਨਾ ਤੋ ਉਧਰ ਵੀ ਹਮ ਕ੍ਰੀਏਟਿਵ ਜੈਸੇ ਸਕ੍ਰਿਪਟ ਡਿਵੈਲਪ ਕਰਨਾ ਖੁਦ ਹੀ ਕਰਤੀ ਹੂੰ ਸਾਥ ਮੇ ਰਾਈਟਰ ਕੇ ਸਾਥ ਡਾਇਰੈਕਟਰ ਕੇ ਸਾਥ ਹਮ ਸਭ ਲੋਕ ਇੱਕ ਟੀਮ ਕੀ ਤਰ੍ਹਾਂ ਵਰਕ ਕਰਤੇ ਹੈ, ਐਸੇ ਕਿ ਨਹੀਂ ਸਿਰਫ ਡਾਇਰੈਕਟਰ ਕਰਤੇ ਹੈ ਜਾਂ ਰਾਈਟਰ ਕਰਤੇ ਹੈ, ਇੱਕ ਟੀਮ ਹੋਤਾ ਹੈ, ਜੁਆਇੰਟ ਟੀਮ, ਕਿਉਂਕਿ ਆਪ ਸਬਕੇ ਲਈ ਕੁਛ ਅੱਛਾ ਐਂਟਰਟੇਨ ਕਰਨਾ ਚਾਹਤੇ ਹੋ ਤੋ ਇੱਕ ਐਸੇ ਜੁਆਇੰਟ ਐਫਰਟ ਹੋ ਕੇ ਹਮ ਬਹੁਤ ਸਾਰੀ ਅਭੀ ਮੈਨੇ 4-5 ਡਾਇਰੈਕਟਰਸ ਕੋ ਤੋ ਸਾਈਨ ਕੀਆ ਹੈ, ਅਭੀ ਫਿਲਹਾਲ ਕਾਸਟਿੰਗ ਚੱਲ ਰਹੀ ਹੈ ਤੋ 2 ਦਿਨ ਕੇ ਲੀ ਛੁੱਟੀ ਲੈ ਕੇ ਆਈ ਹੂੰ ਕਿ ਇਹ ਇੱਕ ਗਾਣਾ ਸ਼ੂਟ ਕਰ ਲੂੰ, ਫਿਰ ਜਾ ਕੇ ਕਾਸਟਿੰਗ ਕਰਨਾ ਹੈ ਔਰ ਵਾਂ ਪ੍ਰੋਡਕਸ਼ਨ ਮੈਂ ਹੈ। ਪੰਜਾਬ ਆਏ ਅੰਮ੍ਰਿਤਸਰ ਗਏ? ਅਫਕੋਰਸ ਇਸ ਕੇ ਬਾਅਦ ਮੈਂ ਅਫਕੋਰਸ ਥੈਂਕ ਯੂ ਬੋਲਨੇ ਤੋਂ ਜਾਣਾ ਹੀ ਹੈ ਮੁਝੇ ਗੋਲਡਨ ਟੈਂਪਲ, ਬਹੁਤ ਦਿਲ ਥਾ ਕਿ ਦਿਲ ਸੇ ਸ਼ੁਕਰੀਆ ਅਦਾ ਕਰੂੰ ਕਿ ਇਹ ਗਾਣਾ ਵਾਹਿਗੁਰੂ ਨੇ ਮੁਝੇ ਚੁਣਾ ਹੈ ਕਿ ਮੈਂ ਡਾਇਰੈਕਟ ਕਰ ਸਕੂੰ, ਕਿਉਂਕਿ ਇਹ ਕਿਸਮਤ ਕੀ ਬਾਤ ਹੋਤੀ ਹੈ, ਆਪ ਸੋਚਦੇ ਰਹਿਤੇ ਹੋ ਸੋਚਦੇ ਰਹਿਤੇ ਹੋ ਔਰ ਸਪੈਸ਼ਲੀ ਵਾਹਿਗੁਰੂ ਕਾ ਗਾਣਾ ਮੁਝੇ ਐਸੇ ਲਗਤਾ ਹੈ ਕਿ ਆਪ
कुछ भी बना लो, लेकिन अगर आपको मेरे को अमृतसर कब से जाना था, लेकिन टाइम भगवान ने चुना और सब कुछ ये भगवान ने फैसला किया है।